हाँ जी दोस्तों, अपने शराब तो लगभग हरेक ही पींदा है ना। एको काम की कर दिया गया, देखो साडे कोल है कि माल्टा, माल्टा नहीं पंजाब खासा, वो फड़े जी मैं का। जदों देखो जी गिलास च पाउंदे, ठीक है, ए ऐदां पा ली, तुसीं भी लाउने हो, ठीक है जी, ए जरूर तुसीं भी करे होणगे। ए असी करते हैं, आ कटते की हैं छिट्टा लक्षण जे जम। करदे हुंदे, ए की लक्षण हुंदे आ? ये तो छिट्टा हुंदा बाबे है ना, कहने भी मिलती रहे दारू, अच्छा दारू मिलती नहीं, रहे पैग शैग रोज, बाबा करे अच्छा मेरा अच्छा मिलती रहे छिट्टा, तंग करके कटते हैं। नहीं, ये तो देखो जी हैगियां आम गल्लां है ना, ये तो असली थोनू पता है भी कदों कढ़ दे। सानू तो ही पता, पहला बुजुर्ग भी कटते हैं छिट्टा जा कट देने, तां अच्छा करके कढ़ी जाने हैं मगर लग के सारे ने ठेके मूरे होने, ठेके बागे छिट्टा कर। कारण की हुई बाबे वाली गल तो बिना कारण की होया था एक, बाबे की तो कोई नहीं, ये तो पुरखियां की पहला चलती आई आ, तां करके आ। मतलब के जिवें आपां कह दिंदे आ वी जे इक पंजाबी इक किता करदे, जिवें हुण आपणे चलिया होया इक कनेडा नूं जांदा सीगा, सारी दुनिया चल पई, ओह कम है ओही कम है, होर कुछ नहीं है। नहीं। ये कढ़दे की कारण तां कोई भी आए होऊगा थोनू छिट्टा कर पता, देने, भी बाबे का छिट्टा कटता हरेक बंदा अज आए तक कटता। मैं कदे मुंह ते नहीं धरी, पर मैं थोनू कारण दसूंगा, नहीं तुसीं दस्सो, नहीं सानू तो आही कारण, सानू तो आही लगता, जे मैं दसता सही कारण नहीं दस सकता कोई, जिंदगी च नहीं किसी ने दस अज तक का, मैं दसदा। हुण दस। दर्शक वीरो थोनू भी दसदा, बहुत ही जरूरी गलबात है ना तुहाडे वास्ते, बहुत सारे लोग पींदे आ, पता किसे नू नहीं होना, 100 चो 1-2% नू पता होना। पता ही नहीं किसी ये गल पता की सी, ने। ये जदों पिछले समय च मैं किसे दी वीडियो देखी सी, सिख सीगा वो, मतलब कि ओहदी एज सीगी 60 तो 65 साल दी। अच्छा ओहदी मैं वीडियो देखी सीगी, ओहने दस्सिया सीगा पिछले समय दे विच जदों राजे महाराजे हुंदे सीगे, है ना, राजिआं दा राज हुंदा सी, जदों एक दूजे कोल जांदे सी, दूजे राजिआं कोल, तां ओह उत्थे जाके मतलब कि इदां छिट्टा कढ़दे सी। की कारण होंगे इसका? कारण उहनां दे पाइआं हुंदीआं सी छापां अच्छा सारियां उंगलां अंगूठिआं च, अच्छा आपां ने भी देखिआं फोटोआं च, जरूर जरूर। ओह मतलब कि इस डर नाल कढ़दे सीगे वी किते कोई सानूं पारा जां जहर ना पिआ दे। ਅੱਡੀ ਵੱਡੀ ਗਲਤੀ। हां भी कोई दूजा राजा सानू पारा जां जहर ना पिया दे। अच्छा फिर पीण की करने जांदे जदों पीण, ਉਹ ओ भी थोनू मैं दसदा हुण, छिट्टा क्यों कढ़दे सी, मेन गल अपनी आ गई उत्थे, उहनां ने जिहड़ियां छापां पाईआं हुंदियां सी ओह बहुत महंगीआं, तरह तरह दीआं छापां पाईआं हुंदियां सी, करोड़ां दीआं, रेट छड्डो जी, बहुत धातां दीआं छापां पाईआं हुंदियां सी। अच्छा ते जदों ओह छिट्टा कढ़दे सी इदां, जदों मैं इदां कढ़िआ, ओह छिट्टा जिहड़ा ओह मेरी छांप ते पै गिआ, जरूर ठीक है। छांप ते पै गिआ। ਉਹ ਇਸ ਕਰਕੇ ਛਾਪਾਂ ਪਾ ਕੇ ਰੱਖਦੇ ਸੀ, ਛਿੱਟਾ ਇਸ ਕਰਕੇ ਕੱਢਦੇ ਸੀ, ਜਦੋਂ ਉਹ ਜੇ ਉਹਦੇ ਚ ਦਾਰੂ ਚ ਕੁਝ ਰਲਿਆ ਹੁੰਦਾ, ਪਾਰਾ ਵਗੈਰਾ, ਪਾਰਾ ਹਾਂ ਪਾਰਾ ਜਾਂ ਕੋਈ ਹੋਰ ਤੇਜ਼ਾਬ ਜਾਂ ਕੋਈ ਹੋਰ ਵੀ ਕੁਝ ਵੀ ਲਾ ਲਓ, ਜ਼ਹਿਰ ਵਗੈਰਾ, ਹਾਂ, ਤਾਂ ਉਹ ਜਦੋਂ ਰਲਿਆ ਹੁੰਦਾ ਤਾਂ ਛਾਪ ਰੰਗ ਬਦਲ ਜਾਂਦੀ। ਅੱਛਾ ਇਹਦੇ ਕਾਰਨ ਸੀ, ਹਾਂ ਰੰਗ ਬਦਲ ਜਾਂਦੀ, ਉਹ ਪੀਂਦੇ ਨਹੀਂ ਸੀ, ਪਰਾਂ ਧਰ ਦਿੰਦੇ, ਵੀ ਆਪਾਂ ਨਹੀਂ ਪੀਣੀ ਹੈਗੀ ਹਾਂ, ਜ਼ਹਿਰ ਦੇ ਤਾਂ ਜਿਵੇਂ ਸਮਝ ਲਾ ਵੀ ਜ਼ਹਿਰ ਹਾਂ ਦਿੰਦੇ। ਜ਼ਹਿਰ ਦੇਤਾ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਵੀ ਸਾਡਾ ਰਾਜ ਸਾਡੇ ਹੱਥ ਚੋਂ ਖੁੰਝੇ, ਠੀਕ ਹੈ, ਅਸੀਂ ਆਪ ਹੀ ਰਾਜ ਰਹੀਏ, ਉਹਦਾ ਹਾਂ ਕਹਿਣ ਦਾ ਮਤਲਬ ਇਹ ਸੀਗਾ। ਹਾਂ ਆਪ ਰਾਜ ਰਹੀਏ, ਅੱਜ ਕੱਲ ਲੋਕਾਂ ਨੇ ਕੀ ਹੈ, ਜਿਵੇਂ ਤੁਸੀਂ ਕਿਹਾ ਸਾਡੇ ਤਾਂ ਜੀ ਪੁਰਖੇ ਕੱਢਦੇ ਸੀਗੇ, ਇਸ ਤਾਂ ਤਾਂ ਕੱਢਦੇ ਕੱਢਦੇ ਆ, ਸੀ ਫਿਰ ਅਸੀਂ ਉਸੇ ਹਿਸਾਬ ਨਾਲ ਸੀ, ਹੁਣ ਪੁਰਖੇ ਪਹਿਲਾਂ ਕੱਢਦੇ ਆਏ ਸਾਰੇ ਵੀ ਆ ਛਿੱਟਾ ਕੱਢਤਾ, ਅਗਲੇ ਨੂੰ ਪੁੱਛਦੇ, ਪੁੱਛੇ ਤਾਂ ਕਿਸੇ ਨੂੰ ਇਹ ਨਹੀਂ ਕਿਸੇ ਨੇ ਹਾਂਜੀ ਵੀ ਕਾਹਦੇ ਵਾਸਤੇ ਕੱਢਦੇ ਸੀ, ਵੀ ਐ ਰਿਹਾ ਵੀ ਕੱਢਤਾ ਜੀ ਪੁਰਖਿਆਂ ਨੇ ਕੱਢਤਾ ਆਪਾਂ ਵੀ ਕੱਢ ਦਈਏ ਛਿੱਟਾ। ਲੋਕਾਂ ਨੂੰ ਬਹੁਤ ਸਾਰਿਆਂ ਨੂੰ, ਲੋਕਾਂ ਨੂੰ ਜਿਹੜੇ ਪੀਂਦੇ ਨਹੀਂ ਉਹਨਾਂ ਨੂੰ ਗਲਤ ਫਹਿਮੀ ਪਤਾ ਕੀ ਸੀ, ਛਿੱਟਾ ਕੱਢ ਦੋ ਦਾਰੂ ਨਹੀਂ ਚੜਦੀ। ਵੱਡੀ ਗੱਲ ਤਾਂ ਇਹ ਸੀ, ਉਹ ਦਾਰੂ ਦੂਰੂ ਦਾ ਕਾਨੂੰਨ, ਦਾਰੂ ਤਾਂ ਚੜ ਹੀ ਜਾਂਦੀ ਹੈ, ਇਹ ਚੀਜ਼ ਇਹੀ ਆ। ਮੇਰੀ ਗੱਲ ਸੁਣੋ ਬਾਈ, ਆ ਬੋਤਲ ਹੈ ਆਪਣੇ ਸਾਹਮਣੇ, ਬੋਤਲ ਚੋਂ ਮੈਂ ਪਊਆ ਡੋਲ ਦਿੰਨਾ, ਉਂਗਲਾਂ ਨਾਲ ਚੱਲ ਛਿੱਟੇ ਮਾਰ ਦਿੰਨਾ, ਜਿਹੜੀ ਪੌਣੀ ਬੋਤਲ ਰਹਿ ਗਈ ਉਹ ਨਸ਼ਾ ਤਾਂ ਕਰੂਗੀ ਕਿ ਨਹੀਂ ਕਰੂ, ਕਿਉਂ ਜੀ ਕਰੂਗੀ ਨਾ, ਜ਼ਰੂਰ ਕਰੂਗੀ, ਆਪਦਾ ਨੁਕਸਾਨ ਤਾਂ ਨੁਕਸਾਨ ਹੀ ਕਰੂਗੀ, ਉਹ ਨੁਕਸਾਨ ਨੁਕਸਾਨ ਤਾਂ ਪਹੁੰਚਾਊਗੀ ਜੀ, ਜੇ ਪਊਆ ਡੋਲਤਾ ਮਾਂਗਰ, ਜਿਹੜੇ 3 ਪਊਏ ਰਹਿ ਗਏ ਉਹ ਤਾਂ ਚੜਨਗੇ, ਚੜਨਗੇ ਨੁਕਸਾਨ ਵੀ ਕਰਨਗੇ ਸਰੀਰ ਨੂੰ, ਨੁਕਸਾਨ ਵੀ ਕਰਨਗੇ, ਲੀਵਰ ਫੈਟੀ ਹੋ ਜਾਂਦੇ ਆ, ਹੋਰ ਕਈ ਤਰ੍ਹਾਂ ਤਰ੍ਹਾਂ ਦੀਆਂ ਇੱਕ ਬਿਮਾਰੀਆਂ ਮੈਂ ਲੱਗ ਹੋਰ ਜਾਂਦੀਆਂ। ਦੱਸਾਂ, ਲੀਵਰ ਫੈਂਟੀ ਆਪਾਂ ਕਹਿੰਦੇ ਆ ਵੀ ਸ਼ਰਾਬ ਪੀਣ ਨਾਲ ਹੁੰਦਾ, ਮੈਂ ਤਾਂ ਮੰਨਦਾ ਨਹੀਂ, ਅੱਛਾ ਜੀ ਨਹੀਂ ਮੰਨਦਾ ਮੈਂ, ਕਿਵੇਂ ਨਹੀਂ ਮੰਨਦਾ, ਕਿਉਂਕਿ ਹੁਣ ਬੁੜੀਆਂ ਵਿਚਾਰੀਆਂ ਕਿਹੜਾ ਸ਼ਰਾਬ ਪੀਂਦੀਆਂ ਨੇ, ਉਹਨਾਂ ਦੇ ਲੀਵਰ ਖਤਮ ਹੀ ਹੋ ਰਹੇ ਨੇ, ਦੱਸੋ ਜੀ ਕੋਈ ਜਰਦਾ ਕਹਿੰਦੇ ਨੇ ਬੀੜੀ ਨਾਲ ਲੀਵਰ ਫੈਂਟੀ ਹੋ ਗਿਆ ਜਾਂ ਸ਼ਰਾਬ ਨਾਲ, ਕਹਿੰਦੇ ਨੇ ਮੈਂ ਨਹੀਂ ਮੰਨਦਾ। ਨਹੀਂ ਇਹ ਕਿਤੇ ਨਾ ਕਿਤੇ ਸਰੀਰ ਨੂੰ ਦਖਲਾ ਤਾਂ ਦਿੰਦੀ ਆ ਨਾ, ਉਹ ਤਾਂ ਜ਼ਰੂਰ ਪਹੁੰਚਾਉਂਦੀ ਹੈਗੀ ਆ, ਸਰੀਰ ਨੂੰ ਘਟਾਉਂਦੀ ਆ, ਸਾਰਾ ਕਰਦੀ ਆ। ਜਿਹੜੇ ਹੁਣ ਆਪਾਂ ਗੱਲ ਕਰਦੇ ਹਾਂ ਲੇਡੀਜ਼ ਦੀ, ਤੁਸੀਂ ਕਹਿੰਦੇ ਹੋਗੇ ਵੀ ਲੇਡੀਜ਼ ਨੇ ਜਿਹੜੇ ਉਹਨਾਂ ਦੇ ਲੀਵਰ ਕਿਉਂ ਫੈਂਟੀ ਹੁੰਦੀ,
ਕਿਉਂਕਿ ਆਪਣੇ ਆਮ ਘਰੇ ਬੁੜੀਆਂ ਨੂੰ ਆਦਤ ਪਈ ਹੁੰਦੀ ਆ ਵੀ ਜੇ ਕੋਈ ਸ਼ਹਿਰ ਗਿਆ ਤਾਂ ਉਹਦੇ ਤੋਂ ਤਲਿਆ ਫਲਿਆ ਮੰਗਾ ਲਿਆ। ਬਿਲਕੁਲ ਨਹੀਂ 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 ਤਲਿਆ ਤੋਲਿਆ ਪਹਿਲਾਂ ਵੀ ਖਾਂਦੀ ਸੀ ਬਜ਼ੁਰਗਾਂ, ਗੱਲ ਕਰ ਪਹਿਲਾਂ ਫਰਕ ਸੀਗਾ ਖਾਣੇ ਦਾ, ਫਰਕ ਸੀ ਬਣਾ ਲਈ ਇਹ ਚੀਜ਼ਾਂ ਦਾ ਫਰਕ ਸੀਗਾ, ਦੇਸੀ ਚੀਜ਼ਾਂ ਕਰ ਮੇਨ। ਹਾਂ ਮੇਨ ਗੱਲ ਹੈ ਜਿਹੜੀ ਖਾਣਿਆਂ ਦਾ ਫਰਕ ਸੀ ਪਹਿਲਾਂ, ਖਾਣੇ ਸਹੀ ਸੀਗੇ, ਘਿਓ ਦੁੱਧ ਮੱਖਣੀਆਂ ਖਾਂਦੇ ਸੀਗੇ, ਬਿਮਾਰੀ ਇੱਕ ਵੀ ਨੀ ਲੱਗਦੀ ਸੀ। ਅੱਜ ਕੀ ਕਰਦੇ ਆ ਬਰਗਰ, ਹਾਂ ਬਰਗਰ ਧਾਰਾਂ ਬਾਅਦ ਚ ਕੱਢਦੇ ਆ, ਪਹਿਲਾਂ ਦੁੱਧ ਉਹਦੇ ਚ ਢੋਲੀ ਚ ਪਾ ਕੇ ਡੈਰੀ ਤੇ ਹੁੰਦਾ, ਅਸੀਂ ਵੀ ਪਾ ਕੇ ਆਉਂਦੇ ਹਾਂ, ਤਾਂਹੀਓ ਬਈ ਤੰਦਰੁਸਤ ਨੀ, ਤਾਂਹੀਓ ਬਿਮਾਰੀਆਂ ਲੱਗਦੀਆਂ ਨੇ ਹਨਾ। ਤੇ ਸਹੀ ਗੱਲ ਹੈ, ਸਹੀ ਗੱਲ ਹੈ, ਸਾਡਾ ਬੰਦਾ ਥੋੜਾ ਜਿਹਾ ਤੰਦਰੁਸਤ ਕੱਟਦਾ ਨਹੀਂ, ਸਹੀ ਗੱਲ ਹੈ, ਮਜ਼ਾਕ ਰਹਿ ਜਾਂਦਾ ਇਹ ਤਾਂ ਆਪਣਾ। ਤੇ ਮੇਨ ਆਪਾਂ ਆਹੀ ਗੱਲ ਬਣਾਉਣੀ ਸੀ, ਤੁਹਾਨੂੰ ਇਹ ਦੱਸਣਾ ਸੀ ਵੀ ਛੱਟਾ ਕਿਉਂ ਕੱਢਦੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਗਲਤ ਫਹਿਮੀ ਸੀ ਇਸ ਬਾਰੇ। ਸੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਸਪੋਰਟ ਦੀ ਲੋੜ ਹੈ ਤੁਹਾਡੀ ਦੀ, ਤੇ ਆਪਣਾ ਹਾਂ ਦੋਸਤ ਮਿੱਤਰ ਸਾਰਿਆਂ ਨੂੰ, ਬਾਕੀ ਦਰਸ਼ਕ ਨੇ ਜਿਹੜੇ ਹੋਰ ਵੀ ਸੁਣਨ ਵਾਲੇ ਨੇ, ਲਾਜ਼ਮੀ ਕਰੋ ਵੀਰ ਬਣ ਕੇ ਹੱਥ ਬੰਨ ਕੇ, ਬੇਨਤੀ ਕਰਦੇ ਹਾਂ ਤੁਹਾਨੂੰ। ਤੇ ਇਸ ਤੋਂ ਬਿਨਾਂ ਆਪਣਾ ਯੂਟਿਊਬ ਚੈਨਲ ਆ ਓਵਰ ਸਟੂਡੀਓ, ਉਹਦੇ ਤੇ ਏਦੋਂ ਡਿਫਰੈਂਟ ਵੀਡੀਓ ਆਉਂਦੀਆਂ ਹਨਾ, ਇਹ ਨੀ ਵੀ ਕਈ ਲੋਕ ਕਰਦੇ ਵੀ ਉਹੀ ਵੀਡੀਓ ਫੇਸਬੁੱਕ ਤੇ ਉਹੀ ਯੂਟਿਊਬ ਤੇ, ਫੇਸਬੁੱਕ ਤੇ ਯੂਟਿਊਬ ਤੇ, ਇਹ ਨੀ, ਉਹਦੇ ਤੇ ਅਲੱਗ ਵੀਡੀਓ ਆਉਂਦੀਆਂ, ਇਹਦੇ ਤੇ ਅਲੱਗ ਵੀਡੀਓ ਆਉਂਦੀਆਂ, ਉਹਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਵੀ ਕਰ ਲਓ ਫੋਲੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।